ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੀਤ ਕੌਰ, ਪਿੰਡ ਪੰਜਾਬ ਵਿੱਚ ਇਹਨਾਂ 'ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਬਹੁਤ ਜ਼ਿਆਦਾ ਈਜ਼ੀ ਰੈਸਪੀ ਦੱਸੂੰਗੀ, ਖਾਸ ਕਰਕੇ ਇਹ ਬੱਚਿਆਂ ਦੇ ਲਈ ਹੈਗੀ ਜੋ ਬਹੁਤ ਜ਼ਿਆਦਾ ਆਸਾਨੀ ਦੇ ਨਾਲ ਬਣ ਜਾਂਦੀ ਹੈ। ਇਹ ਆਪਾਂ ਬਣਾਵਾਂਗੇ ਜੀ ਗਾਜਰ ਤੋਂ। ਇਹਦੇ ਵਾਸਤੇ ਆਪਾਂ ਨੂੰ ਗਾਜਰਾਂ ਚਾਹੀਦੀਆਂ ਨੇ, ਬਹੁਤ ਜ਼ਿਆਦਾ ਸੌਖੀ ਹੈਗੀ ਇਹ, ਅਤੇ ਇਹਦੇ ਵਿੱਚ ਜ਼ਿਆਦਾ ਬਣਾਉਣ 'ਤੇ ਟਾਈਮ ਵੀ ਨਹੀਂ ਲੱਗਦਾ, ਆਸਾਨੀ ਦੇ ਨਾਲ ਅਸੀਂ ਬਣਾ ਲਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਸਮਾਨ ਵੇਖ ਲੈਂਦੇ ਵੀ ਜਿਹੜਾ ਜਿਹੜਾ ਚਾਹੀਦਾ ਹੈਗਾ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ ਆਪਾਂ ਸਮਾਨ ਵੇਖ ਲੈਂਦੇ ਹਾਂ ਵੀ ਇਹਦੇ ਵਾਸਤੇ ਕਿਹੜਾ ਕਿਹੜਾ ਸਮਾਨ ਚਾਹੀਦਾ। ਸਭ ਤੋਂ ਪਹਿਲਾਂ ਜੀ ਇਹ ਮੈਂ ਲਈਆਂ ਨੇ ਗਾਜਰਾਂ, ਇਹ ਵਧੀਆ ਲਾਲ ਗਾਜਰਾਂ ਨੇ ਹੈਗੀਆਂ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਿਹੜੀ ਗਾਜਰ ਆਉਂਦੀ ਹੈ ਸਬਜ਼ੀ ਮੰਡੀ ਦੇ ਵਿੱਚ ਲਾਲ ਹੀ ਆਉਂਦੀ ਹੈਗੀ। ਇਹ ਮੈਂ ਜਿਹੜੀਆਂ ਗਾਜਰਾਂ ਲਈਆਂ ਨੇ ਅੱਧੀ ਕਿਲੋ ਲਈਆਂ ਨੇ, ਤੁਸੀਂ ਪਾਈਆ ਲੈ ਸਕਦੇ ਹੋ ਜੇ ਘੱਟ ਬਣਾਉਣੀ ਹੈ, ਜ਼ਿਆਦਾ ਬਣਾਉਣੀ ਤੁਸੀਂ ਕਿਲੋ ਲੈ ਸਕਦੇ ਹੋ। ਅਤੇ ਇਹ ਲਈ ਹੈਗੀ ਮੈਂ ਚੀਨੀ ਇਹਦੇ ਵਿੱਚ ਪਾਉਣ ਵਾਸਤੇ, ਇਹ ਲਿਆ ਗਾ ਇਲਾਇਚੀ ਪਾਊਡਰ, ਅਤੇ ਇਹ ਲਿਆ ਜੀ ਕੋਰਨ ਫਲੋਰ, ਇਹਨੂੰ ਕੋਰਨ ਫਲੋਰ ਵੀ ਬੋਲਿਆ ਜਾਂਦਾ ਜਾਂ ਕੋਰਨ ਸਟਾਰਚ ਵੀ ਬੋਲਿਆ ਜਾਂਦਾ, ਜੋ ਵੀ ਤੁਸੀਂ ਇਹਨੂੰ ਬੋਲ ਦਿਓਗੇ। ਅਤੇ ਨਾਲ ਹੀ ਇਹ ਲਿਆ ਗਾ ਗ੍ਰੇਟ ਕੀਤਾ ਹੋਇਆ ਕੋਕੋਨਟ, ਜਾਂ ਇਹਨੂੰ ਆਪਾਂ ਬੋਲ ਸਕਦੇ ਨਾਰੀਅਲ ਦਾ ਚੂਰਾ, ਆਪਾਂ ਨੂੰ ਇਹ ਚਾਹੀਦਾ ਹੈਗਾ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਛਿੱਲ ਲੈਂਦੇ ਹਾਂ, ਚੰਗੀ ਤਰ੍ਹਾਂ ਪੀਲ ਕਰ ਲਾਂਗੇ ਇਹਨੂੰ। ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ, ਇੰਸਟਾਗ੍ਰਾਮ ਦਾ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ, ਤੁਸੀਂ ਉੱਥੋਂ ਚੈੱਕ ਕਰ ਲਿਓ। ਜੇ ਤੁਹਾਡੇ ਬੱਚੇ ਗਾਜਰ ਦਾ ਹਲਵਾ ਨਹੀਂ ਖਾਂਦੇ ਤਾਂ ਤੁਸੀਂ ਉਹਦੀ ਜਗ੍ਹਾ ਜ਼ਰੂਰ ਇਹ ਬੱਚੇ ਨੂੰ ਬਣਾ ਕੇ ਦਿਓ, ਜ਼ਰੂਰ ਖਾਣਗੇ। ਜਿਹੜੀ ਇਹ ਮਠਿਆਈ ਬਣੂਗੀ ਇਹ ਜੈਲੀ ਟਾਈਪ ਬਣੂਗੀ, ਜਿਸ ਤਰ੍ਹਾਂ ਜੈਲੀ ਹੁੰਦੀ ਹੈ ਬੱਚੇ ਟੋਫੀਆਂ ਬਹੁਤ ਜ਼ਿਆਦਾ ਖਾਂਦੇ ਨੇ ਜੈਲੀ ਵਾਲੀਆਂ, ਉਸ ਤਰ੍ਹਾਂ ਦੀ ਬਣੂਗੀ ਇਹ। ਹੈਲਦੀ ਵੀ ਹੈਗੀ ਇਹ, ਅਤੇ ਨਾਲੇ ਆਪਾਂ ਘਰ ਦੇ ਵਿੱਚ ਬਣਾ ਕੇ ਦੇ ਸਕਦੇ ਹਾਂ ਆਪਣੀ ਨਿਗਰਾਨੀ ਹੇਠ। ਚਲੋ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਛਿੱਲ ਲੈਂਦੇ ਹਾਂ। ਲਓ ਜੀ ਗਾਜਰਾਂ ਆਪਾਂ ਛਿੱਲ ਲਈਆਂ ਨੇ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਂਦੇ ਹੈਗੇ। ਹੁਣ ਆਪਾਂ ਇਹ ਗਾਜਰਾਂ ਨੂੰ ਕੱਟ ਲਾਂਗੇ। ਜੇਕਰ ਗਾਜਰ ਮੋਟੀ ਹੈ ਤਾਂ ਤੁਸੀਂ ਉਹਦੇ ਕੱਟ ਮਾਰ ਲਿਓ, ਜ਼ਿਆਦਾ ਆਪਾਂ ਵੱਡੇ ਵੱਡੇ ਪੀਸ ਨਹੀਂ ਕੱਟਣੇ ਇਹਦੇ। ਇਹ ਆਪਾਂ ਗੈਸ ਬਾਲ ਕੇ ਪੈਨ ਰੱਖ ਲਾਂਗੇ, ਅਤੇ ਇੰਨਾ ਕੁ ਮੈਂ ਪਾਣੀ ਪਾ ਦਿੰਦੀ ਹਾਂ ਇਹਦੇ ਵਿੱਚ। ਹੁਣ ਆਪਾਂ ਪਾਣੀ ਨੂੰ ਉਬਲਣ ਦਿੰਦੇ ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਗਾਜਰਾਂ ਪਾਵਾਂਗੇ। ਲਓ ਜੀ ਪਾਣੀ ਆਪਣਾ ਉਬਲ ਗਿਆ, ਹੁਣ ਆਪਾਂ ਇਹਦੇ ਵਿੱਚ ਗਾਜਰਾਂ ਪਾ ਦਾਂਗੇ, ਅਤੇ ਇਹਨੂੰ ਆਪਾਂ ਸੌਫਟ ਹੋਣ ਤੱਕ ਪੱਕਣ ਦੇਵਾਂਗੇ। ਜਿਹੜੀਆਂ ਸਾਡੀਆਂ ਗਾਜਰਾਂ ਨੇ ਇਹ ਪੱਕਣੀਆਂ ਸ਼ੁਰੂ ਹੋ ਗਈਆਂ, ਆਪਾਂ ਇਹਨੂੰ ਇਸ ਤਰ੍ਹਾਂ ਦੱਬ ਕੇ ਦੇਖਾਂਗੇ ਚਮਚੇ ਦੇ ਨਾਲ ਜਾਂ ਕਿਸੇ ਵੀ ਕੜਛੀ ਦੇ ਨਾਲ। ਜੇ ਇਸ ਤਰ੍ਹਾਂ ਇਹ ਦੱਬੇ ਤੋਂ ਟੁੱਟਦੀ ਹੈ ਤਾਂ ਆਪਣੀ ਜਿਹੜੀ ਗਾਜਰ ਹੈ ਬਿਲਕੁਲ ਪਰਫੈਕਟ ਹੈ, ਜੇ ਨਹੀਂ ਟੁੱਟਦੀ ਤਾਂ ਆਪਾਂ ਇਹਨੂੰ ਥੋੜ੍ਹਾ ਟਾਈਮ ਹੋਰ ਪਕਾਵਾਂਗੇ, ਅਜੇ ਕੱਚੀ ਇਹਨੂੰ ਆਪਾਂ ਪੱਕਣ ਦੇਵਾਂਗੇ। ਜਿਹੜੀਆਂ ਆਪਣੀਆਂ ਗਾਜਰਾਂ ਨੇ ਇਹਨੂੰ 3-4 ਮਿੰਟ ਹੋ ਗਏ ਨੇ, ਆਪਾਂ ਚੈੱਕ ਕਰ ਲੈਂਦੇ ਹਾਂ ਜਿਹੜਾ ਗਾਜਰਾਂ ਦਾ ਕਲਰ ਹੈ ਉਹ ਚੇਂਜ ਹੋ ਗਿਆ। ਆਪਾਂ ਇਹਨੂੰ ਥੋੜ੍ਹਾ ਦੱਬ ਕੇ ਵੇਖਦੇ ਹਾਂ ਵੀ ਗਾਜਰ ਟੁੱਟਦੀ ਹੈ ਕਿ ਨਾ। ਬਿਲਕੁਲ ਜੀ ਗਾਜਰਾਂ ਆਪਣਾ ਟੁੱਟਣ ਲੱਗ ਗਈਆਂ, ਬਿਲਕੁਲ ਇਹ ਪਰਫੈਕਟ ਹੈ। ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਹਾਂ, ਗੈਸ ਬੰਦ ਕਰ ਦਿੰਦੇ ਹਾਂ। ਦੇਖੋ ਇਸ ਤਰ੍ਹਾਂ ਕਲਰ ਚੇਂਜ ਹੋ ਗਿਆ, ਰੈੱਡ ਹੋ ਗਈਆਂ ਗਾਜਰਾਂ ਜ਼ਿਆਦਾ ਪਹਿਲਾਂ ਨੂੰ। ਇਹ ਜਿਹੜਾ ਪਾਣੀ ਹੈਗਾ ਮੈਂ ਅਲੱਗ ਕੱਢ ਲੈਂਦੀ, ਆਪਾਂ ਜ਼ਰੂਰਤ ਪਊਗੀ ਪਾਣੀ ਥੋੜ੍ਹਾ ਜਿਹਾ ਆਪਾਂ ਹੋਰ ਵੀ ਪਾਉਣਾ ਪਊ ਇਹਦੇ ਵਿੱਚ। ਅਤੇ ਜਿਹੜੀਆਂ ਇਹ ਗਾਜਰਾਂ ਨੇ ਇਹਨੂੰ ਆਪਾਂ ਠੰਡੀ ਹੋਣ ਦੇਵਾਂਗੇ, ਜਦੋਂ ਇਹ ਠੰਡੀਆਂ ਹੋ ਗਈਆਂ ਆਪਾਂ ਇਹਦਾ ਪੇਸਟ ਬਣਾਵਾਂਗੇ ਗਾਜਰਾਂ ਦਾ। ਪਹਿਲਾਂ ਇਹਨੂੰ ਆਪਾਂ ਠੰਡੀਆਂ ਕਰ ਲੈਂਦੇ ਹਾਂ।
गाजर अपनी ठंडिया हो गई आप पा दें आप पेस्ट बना लें लो जी आप पेस्ट बना लिया आप पा लें यह पानी है जो गाजर पकाइया से यह पानी थोड़ा सी कुछ मैं होर पा लिया आप कॉर्नफ्लोर पा देंगे ये मैं चार चमचे भर के पाते तो भी आप चंगी तरह खोल लाँगे आप गुठली नहीं बना तो हूँ इन आप चंगी तरह घोल लाँगे आप गुठली नहीं बन देनी ये पा देंगे तो नाल ही आप चीनी पा देंगे तुम अपने टेस्ट के अकॉर्डिंग लियो क्योंकि जी गाजर ने वह भी मिठिया होंगे ने तो जी हूँ आप गैस बाल लें चंगी तरह हिलावे हम इन आप मिक्स कर लेंगे इन हिला के लो जी आप चंगी तरह मिक्स कर लिया है हूँ आप इन हिलाते हुए चंगी तरह पकावे बिल्कुल पका लेना इनू आप नाल नाल इनू आप हिला भी रहना नहीं ये थले लग सकता है हाँ जी लो जी काफ़ी थिक हो गया क्योंकि ये आप कॉर्नफ्लोर पाया हुआ है आप इनू होर थिक करना है हिला बिल्कुल रहना नाल दी नाल नहीं सारा थले चिपक जूगा नहीं जिहड़ा कलर है जिस तरह यह पकता जाऊगा बिल्कुल डार्क कलर हुंदा जाऊगा यदा बिल्कुल गूढ़ा लाल हो जूगा हम कैमरे थोड़ा जा संतरी दिखाई दे रहा परंतु बिल्कुल यह लाल हैगा रेड कलर हैगा लो जी काफ़ी ज़्यादा यह संघना हो गया इनू आप होर पकावे बिल्कुल ये जैली बननी शुरू हो गई बहुत ज़्यादा शाइन आ गई ये इनू आप होर पकावे थोड़ा टाइम लो जी ये आप इलायची पाउडर पा देंगे ये आप खुशबू वास्ते पाया गा भी वधिया जिद खुशबू आए इलायची पाउडर नाल ना बहुत वधिया खुशबू आउंदी इहदे विचों लो जी इनू अपन पकाते सत्त अठ मिनट हो गए ने इन्ना गाढ़ा चाहिए था अपन हूँ आप गैस बंद कर दें इस तरह मैं एक पैन ले लिया जो थोड़े को छोटी प्लेट हैगी है ले लो जो थाल छोटा गया मेरे को थाल ने जोड़े व्डे ने इस करके मैं ये पैन लेना पाया इन आप घ्यो ना ग्रीस कर देंगे चंगी तरह तो सारा फिर बिच पा देंगे जल्दी पाए तुम ठंडा नहीं करना ये ना उपरों सैट कर देंगे अपना ये गर्म गर्म पायो मैं इतों थोड़ा जहा ठंडा हो गया है क्योंकि मैं जल्दी कोई बर्तन नहीं मिले पाने वास्ते पहले मैं इस तरह से भी थाल के सैट आ जूगा थाल बड़ा से सैट नहीं आता सी इस करके तुम पहला अपना जो भांडा है वह ग्रीस करके रखियो गर्म गर्म ही लटा दियो लो जी हूँ इनू आप ठंडा होन दें जो ठंडा हो गया उस तो बाद एक घंटा आप फ्रिज के रखा उस तो बाद आप दस दें थोड़ा भी यदा की करना है लो जी पेन अपने डेढ़ घंटा हो गया फ्रिज के बिल्कुल यह तैयार है आप पहले घर के साइड तो कढ़ लेंगे इस तरह लो जी आप सारिया इस तरह चौरस कट लेने करद के नाल हूँ आप इस तरह जो अपना कोकोनट है ये आप लपेट देंगे इनू तुसी इन चौरस भी कट सकते हो गोल भी कट सकते हो जिवें तुहानू ठीक लगता कट लियो लो जी अपनी जिहड़ी मिठाई है यह जैली मिठाई बिल्कुल तैयार हो गई है
ਆਪਾਂ ਬੱਚਿਆਂ ਨੂੰ ਚੈੱਕ ਕਰਾਉਂਦੇ ਹਾਂਗੇ। ਬਹੁਤ ਜ਼ਿਆਦਾ ਜਲਦੀ ਬਣ ਜਾਂਦੀ, ਇਹਦੇ 'ਚ ਕੋਈ ਵੀ ਮੁਸ਼ਕਿਲ ਵਾਲੀ ਗੱਲ ਨਹੀਂ। ਬਸ ਤੁਸੀਂ ਥੋੜ੍ਹੀ ਜਿਹੀ ਇੱਕ ਗੱਲ ਦਾ ਧਿਆਨ ਰੱਖਿਓ ਵੀ ਜਦੋਂ ਇਹ ਤੁਸੀਂ ਗੈਸ ਤੋਂ ਉਤਾਰੋਗੇ, ਨਾਲ ਦੀ ਨਾਲ ਜਿਹੜਾ ਤੁਹਾਡਾ ਕੋਈ ਭਾਂਡਾ ਹੈਗਾ ਜਿਹੜਾ ਗਰੀਸ ਕਰਿਆ ਹੋਇਆ ਉਹਦੇ ਵਿੱਚ ਪਾ ਦਿਓ, ਤੁਸੀਂ ਇਹਨੂੰ ਠੰਡੀ ਨਹੀਂ ਹੋਣ ਦੇਣਾ। ਮੈਂ ਤਾਂ ਥੋੜ੍ਹੀ ਜਿਹੀ ਹਲਕੀ ਜਿਹੀ ਠੰਡੀ ਹੋ ਗਈ ਸੀ ਇਹ, ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਇਹ ਜਿਹੜੀ ਮੋਟੀ ਬਣ ਗਈ, ਨਹੀਂ ਪਤਲੀ ਜਿਹੀ ਰਹਿਣਾ ਸੀ ਇਹਨੇ। ਚਲੋ ਜੀ, ਇਹ ਮਿਠਿਆਈ ਬਿਲਕੁਲ ਤਿਆਰ ਆ, ਆਪਾਂ ਇਹ ਦੇ ਕੇ ਉਹਨੇ ਬੱਚਿਆਂ ਨੂੰ, ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿਸ ਤਰ੍ਹਾਂ ਲੱਗੀ ਤੁਹਾਨੂੰ। ਚਲੋ ਜੀ, ਫਿਰ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਮੇਰੇ ਵਸਦਾ ਰਹੇ ਪੰਜਾਬ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਵਸਦੇ ਰਹੋ। ਰਿਪਨ ਸਾਰੀ ਇੱਕ ਵਾਰ ਲੈ ਪਰ ਦਿੰਦੇ ਕਿਉਂ।